ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਹੈਗੀ ਹੈ ਜੀ 15 ਜਨਵਰੀ ਤੇ ਸਾਡੇ ਰਾਤ ਦਾ ਸਟੋਰਮ ਚੱਲਦਾ ਪਿਆ। ਮੈਂ ਤੁਹਾਨੂੰ ਸਾਰਾ ਬਾਹਰ ਦਾ ਹਾਲ ਚਾਲ ਵਿਖਾਉਂਦੀ ਹਾਂ। ਇਹ ਜੀ 20 ਸੈਂਟੀਮੀਟਰ ਬਰਫ਼ ਪਈ ਆ ਦੇਖੋ। ਤੇ ਜਿਹੜਾ ਟੈਂਪਰੇਚਰ ਹੈਗਾ ਵਾ -14 ਵਾ ਤੇ ਫੀਲ ਲਾਈਕਸ -25 ਆ। ਤੇ ਜਿਹੜੀ ਰਾਤੀ ਹਵਾ ਚੱਲ ਰਹੀ ਸੀ ਨਾ, ਜਿਸ ਤਰ੍ਹਾਂ ਫਿਲਮਾਂ ਵਿੱਚ ਭੂਤਾਂ ਦੀ ਆਵਾਜ਼ ਨਹੀਂ ਹੁੰਦੀ, ਭੂਤਾਂ ਵਾਲੀਆਂ ਫਿਲਮਾਂ 'ਚ ਕਰਕੇ, ਇਸ ਤਰ੍ਹਾਂ 90 ਕਿਲੋਮੀਟਰ ਦੇ ਹਿਸਾਬ ਨਾਲ ਕਰਕੇ ਹਵਾ ਚੱਲ ਰਹੀ ਸੀਗੀ। ਤੇ ਵੇਖੋ ਸਾਰੇ ਪੈਸੇ ਕੈਨੇਡਾ ਦੇ ਖਿਲਰ ਗਏ ਆ। ਹੁਣ ਸਾਰੇ ਆਪੋ ਆਪਣੇ ਇਕੱਠੇ ਕਰਨਗੇ। ਦੇਖੋ ਅੱਜ ਜਿਹੜੀਆਂ ਬੱਸਾਂ ਵਾ ਉਹ ਵੀ ਨਹੀਂ ਚੱਲ ਰਹੀਆਂ। ਉਹ ਕਹਿੰਦੇ ਸਕੂਲੇ ਕੀ ਆਉਣਾ, ਘਰੇ ਪੈਸੇ ਇਕੱਠੇ ਕਰੋ। ਰੋਡ ਤੇ ਬੱਸਾਂ ਵੀ ਨਹੀਂ ਚੱਲਦੀਆਂ। ਬੱਸਾਂ ਵਾਲੇ ਕਹਿੰਦੇ ਅਸੀਂ ਵੀ ਆਪਣੇ ਘਰ ਪੈਸੇ ਇਕੱਠੇ ਕਰਨੇ ਆ। ਤਾਂ ਦੇਖੋ ਅੱਜ ਕਾਫੀ ਹਿਸਾਬ ਕਿਤਾਬ ਜਿਹੜਾ ਵਾ ਗਲਤ ਹੋਇਆ ਪਿਆ ਵਾ। ਔਖਾ, ਮੈਂ ਭਾਵੇਂ ਵੀਡੀਓ ਬਣਾਉਂਦੀ ਡਿੱਗ ਪਾ, ਪਰ ਮੈਂ ਵੀ ਪੰਗੇ ਲਊਂਗੀ। ਬਰਫ਼ ਨਹੀਂ ਚੁੱਕਣੀ ਮੈਂ, ਬਸ ਵੀਡੀਓ ਬਣਾ ਕੇ ਅੰਦਰ ਨੂੰ ਨਿਕਲ ਜਾਣਾ। ਮੈਂ ਅੰਦਰ ਜਾ ਕੇ ਮੈਂ ਡਰਾਮਾ ਕਰਨਾ, ਉਹ ਮੈਂ ਬਿਮਾਰ ਆ, ਮੇਰੀ ਕਿਡਨੀ ਖਰਾਬ ਆ, ਮੇਰਾ ਦਿਲ ਖਰਾਬ ਆ, ਮੈਂ ਤਾਂ ਨਹੀਂ ਬਰਫ਼ ਚੁੱਕਣੀ। ਤੇ ਜਦੋਂ ਮੇਰੀ ਵੀਡੀਓ ਵੇਖਣੀ ਆ ਨਾ, ਵੀਡੀਓ ਬਣਾਉਣ ਲੱਗਿਆ ਤੇ ਨਹੀਂ ਦੀਦੀ ਤੁਸੀਂ ਬਿਮਾਰ, ਬਰਫ਼ ਚੁੱਕਣ ਲੱਗਿਆ ਤੁਸੀਂ ਬਿਮਾਰ ਜੀ। ਮੈਂ ਪੂਰਾ ਨਜਾਇਜ਼ ਫਾਇਦਾ ਚੱਕਦੀ ਹਾਂ ਜੀ ਹਰ ਚੀਜ਼ ਦਾ, ਠੀਕ ਆ। ਆ ਤੁਸੀਂ ਦੇਖੋ ਸੜਕ ਵੀ ਨਹੀਂ ਨਜ਼ਰ ਆ ਰਹੀ, ਹਾਲੇ ਚੁੱਕਣ ਨਹੀਂ ਆਏ ਬਰਫ਼ ਸੜਕ ਤੋਂ। ਕਾਫੀ ਹੱਦ ਤੱਕ ਜਿਹੜੀਆਂ ਗੱਡੀਆਂ ਵੀ ਆ ਨਹੀਂ ਚੱਲਦੀਆਂ, ਲੋਕ ਆਪਣੇ ਘਰਾਂ 'ਚ ਬੈਠੇ ਹੋਏ ਆ, ਕੰਮਾਂ 'ਤੇ ਵੀ ਨਹੀਂ ਗਏ ਹੋਗੇ ਜਿਨ੍ਹਾਂ ਦਾ ਸਰਦਾ ਹੋਊਗਾ। ਪਰ ਜਿਨ੍ਹਾਂ ਦਾ ਨਹੀਂ ਸਰਦਾ ਹੋਊਗਾ ਉਹ ਜ਼ਰੂਰ ਗਏ ਹੋਣਗੇ, ਇਹ ਮੈਨੂੰ ਪਤਾ। ਦੇਖੋ ਅੱਜ ਤੇ ਗਾਰਬੇਜ ਟਰੱਕ ਨਹੀਂ ਜਾਣਾ ਸੀਗਾ, ਇਹ ਕਿੱਧਰ ਤੁਰੇ ਫਿਰਦੇ ਆ। ਸਾਡਾ ਗਾਰਬੇਜ ਤੇ ਕੱਲ੍ਹ ਜਾਣਾ ਸੀ, ਇਹ ਕੀ ਹੋ ਗਿਆ। ਪਰ ਚਲੋ ਇਹਨਾਂ ਬਾਰੇ ਸੋਚਣ ਦੀ ਲੋੜ ਨਹੀਂ ਗੀ, ਇਹ ਗਲਤ ਆ ਗਿਆ। ਚਲੋ ਉਹਨਾਂ ਨੂੰ ਵੀ ਪਤਾ ਲੱਗ ਗਿਆ ਕਿ ਸਾਡੀ ਵੀਡੀਓ ਬਣਾਉਂਦੇ ਵੀ ਹਾਰਨ ਮਾਰ ਗਏ ਜੇ। ਆਉਣਾ ਨੇ ਸਨੋ ਵਾਲਿਆਂ ਨੇ ਸੀ ਚੁੱਕਣ ਨੂੰ, ਤੇ ਗਾਰਬੇਜ ਵਾਲੇ ਤੁਰੇ ਫਿਰਦੇ ਆ। ਚਲੋ ਕੋਈ ਨਹੀਂ, ਹੋ ਜਾਂਦਾ ਕਦੀ ਕਦੀ। ਹਾਂ ਤੁਸੀਂ ਵੇਖੋ ਸਾਰਾ, ਜਿਹੜੇ ਲੋਕ ਸਨੋ ਵਿੱਚ ਵੀਡੀਓ ਬਣਾਉਂਦੇ ਆ ਨਾ ਸੂਟ ਪਾ ਕੇ ਜਾਂ ਸਾੜੀ ਪਾ ਕੇ, ਉੱਦਾਂ ਸਨੋ ਪੈਂਦੀ ਹੁੰਦੀ ਆ ਪਰ ਟੈਂਪਰੇਚਰ ਪਲੱਸ ਹੁੰਦਾ ਵਾ। ਅੱਜ ਟੈਂਪਰੇਚਰ -14 ਵਾ। ਅੱਜ ਮੈਨੂੰ ਨਹੀਂ ਲੱਗਦਾ ਕੋਈ ਮਾਂ ਜੰਮਿਆ ਸੂਟ ਸਾੜੀ ਪਾ ਕੇ ਵੀਡੀਓ ਬਣਾਊਗਾ। ਜੇ ਕਿਤੇ ਕੋਈ ਬਣਾ ਗਿਆ ਤਾਂ ਸਮਝ ਲਓ ਹੱਸਦਾ ਹੀ ਅੰਦਰ ਜਾਊਗਾ। ਔਖਾ, ਕਿਉਂਕਿ -25 ਇਜ਼ ਟੂ ਮੱਚ ਲੋ ਟੈਂਪਰੇਚਰ। ਤੇ ਆ ਜੀ ਸਾਡੇ ਪੈਸੇ ਆ, ਮੈਂ ਕਿਹਾ ਤੁਹਾਨੂੰ ਵਿਖਾ ਦੇਵਾਂ। ਤੇ ਹੁਣ ਮੈਂ ਜਾਵਾਂ ਅੰਦਰ।